अस्सलाम वालेकुम, की हाल है सारे भरावान दोस्तों का? ठीक हो जी? जनाब इस टाइम मौजूद हाँ राजा मुनव्वर मुनीर साहब ऑफ मीरपुर, उन्होंने ब्रीडिंग सेटअप ते जनाब अज असा मौजूद हैं जनाब फखरे पाकिस्तान, जनाब फखरे सियालकोट उस्ताद आशिक हुसैन साहब, तो जनाब ननकाने तो जनाब राय बशीर साहब। तो माशाल्लाह जी ये शो कर रहे हैं कोर कमांडर ब्रीड ना, माशाल्लाह जी। ये जनाब उस्ताद आशिक हुसैन साहब जनाब गिफ्ट किए हैं राजा मुनव्वर मुनीर साहब की जनाब साहब जी, प्योर टीचन माशाल्लाह जी, प्योर टीचन प्योर जनाब बच्चे ब्रीडिंग वास्ते है, इन्होंने पढ़ना शौक करो जनाब तुम ना जनाब राय साहब जनाब शौक करा रहे हैं। तो जनाब चैंपियन जेट चैंपियन असू तो फखरे मीरपुर जनाब मीरपुर निशान उस्ताद चौधरी सखावत भट्टो साहब जनाब ये भी मौजूद हैं जनाब राजा मुनव्वर मुनीर साहब ने डेरे पर जनाब, तो इन्हां नाल जनाब गुल खान साहब जनाब ये जनाब राजा बिलाल साहब उस्ताद फैसल कुरैशी साहब ने जनाब शागिर्द हैं तो उस्ताद और जनाब शौक करा रहे हैं। राणा फारूक साहब जनाब वालेकुम सलाम, बच्चा भरा इसना केड़ी छत उपर सनी जाट जापान वाला? अच्छा सनी जाट जापान वाले जनाब शेखुपुरा 11-12 छत ते जनाब माशाल्लाह बहुत अच्छा रिजल्ट है। शौक कराओ खान जनाब। ए जनाब राजा मुनव्वर मुनीर साहब ते अदर करो उस्ताद फैसल कुरैशी साहब ने करनी ब्रीड है ते शेखुपुरा है जनाब बहुत ही अच्छा रिजल्ट देता। राय साहब जनाब से दसने के क्या कोई परवाजा रही है जनाब इस ब्रीड नहीं जी? राय साहब जेठ वे शाम नहीं परवाजा माशाल्लाह जी, जेठ वे जनाब शाम तक परवाजा दितियां ए जनाब राजा मुनव्वर मुनीर साहब। बच्चा उंदा भी कप विच पिया, बच्चा कप मसने जेड़ा वापे उड़िया मुड़ी सी ब्रीडिंग विच पाया? नहीं नहीं ऑर्डर है डायरेक्ट। अच्छा बच्चा बच्चियां जो उड़ना शुरू होया 15-20 कबूतर बकरे कीते ने गेट पास जी जी उना चे कबूतर आले शामिल है माशाल्लाह। ताजी केड़े कबूतर ने उंदे नंबर उंदे पैरे 100 नंबर करे 100 नंबर ए जनाब राजा मुनव्वर मुनीर साहब ते उस्ताद फैसल कुरैशी साहब नी सोना ब्रीड है जनाब सोने टेडी 100 नंबर 100 नंबर जनाब। ਇਸ ਦਾ ਭਾਈ ਹੈ ਨਾ ਭਾਈ ਮਾਸ਼ਾਅੱਲਾ ਜੀ ਬਹੁਤ ਆਊਟ ਕਲਾਸ ਕਬੂਤਰ ਹੈ ਜਨਾਬ ਸਭ ਤੋਂ ਪੁਰਾਣੇ ਨੇ ਸਾਜੀ ਦੇ ਅੱਗੇ ਤੱਕ ਕਿੰਨੇ ਨੇ ਬੜੇ ਮੈਂ ਦੱਸੂ ਇਹ ਜੂੰ ਜੂੰ ਉਮਰ ਜਸ ਨੇ ਕਾਲੇ ਹੁੰਦੇ ਜਾਂਦੇ ਨੇ ਛਾਪਾਂ ਗਾੜੀਆਂ ਜੀ। ਆਕਾਸ਼ੀ ਭੱਟ ਸਾਹਿਬ ਜਨਾਬ ਉਸਤਾਦ ਨੇ ਸਲਾਮ ਦੇਣਾ ਹੈ। ਵਾਲੇਕੁਮ ਸਲਾਮ ਉਸਤਾਦ ਜੀ, ਆਕਾਸ਼ੀ ਭੱਟ ਸਾਹਿਬ ਸਲਾਮ ਦੇ ਰਹੇ ਹਨ। ਵਾਲੇਕੁਮ ਸਲਾਮ ਆਕਾਸ਼ੀ ਭੱਟ ਜਿਹੜਾ ਵਾਲਾ ਆਕਾਸ਼ੀ ਭੱਟ ਲਿਖੇ ਆ ਇਹ ਨਹੀਂ ਹੁਣ ਪਤਾ ਜਿਹੜਾ ਵਾਲੇ ਨੇ ਕਿਹੜੇ ਮੇਰੇ ਲਈ ਸਲਾਮ। ਵਾਲੇਕੁਮ ਸਲਾਮ ਇਹ ਤਾਂ ਕੀ जल्दी जो बस दीदार करना जी। मिर्जा भाई जनाब थोड़ा भी सलाम देने जनाब शौक कराओ जनाब इस कबूतर में माशाल्लाह जी, शौक करो जनाब बहुत ही आउट क्लास कबूतर है जनाब तो इसने बच्चों ना बहुत ही अच्छा रिजल्ट है जनाब। जनाब 100 नंबर सोनी ब्रीड है जनाब टेडी कबूतर
ਸਾਡੇ ਕੋਲ ਗੱਡੀ ਹੈ ਹੀ ਆ ਜੀ ਮਾਸ਼ਾਅੱਲਾ ਜੀ ਇਹ ਆ ਜਿੱਥੇ ਨਾ ਉਹਦੇ ਨਾਂ ਹੁੰਦੇ ਤਾਂ ਮੈਂ ਰਹਿ ਜਾਂਦਾ ਜੀ ਗਜ਼ਨਫਰ ਮਹਿਰ ਸਾਹਿਬ ਜਨਾਬ ਵਾਲੇਕੁਮ ਸਲਾਮ ਸਾਦਰਾਂ ਕੇ ਵੀ ਜਨਾਬ ਸਲਾਮ ਦੇਣੇ ਆ ਮੁੰਡਾ ਆਉਂਦਾ ਫਿਰ ਮੈਂ ਛੋੜ ਆਉਂਦਾ ਹੋਰ ਸੁਣਾ ਬਾਬਾ ਜੀ ਕਿਹੜੇ ਨਵੇਂ ਚੱਲ ਰਹੀ ਹੈ ਜੀ ਬਸ ਖਾੜੀ ਏ ਕੀ ਹੋਏ ਸਾਹ ਜੀ ਹੋਰ ਲੈ ਆਓ ਕੋਈ ਦੇਸੀਆਂ ਨਾਲ ਵੀ ਸ਼ੋਅ ਕਰਾਓ ਸਤਾਰ ਹੋ ਗਈ ਮੋਰ ਬੋਲਦੇ ਨਾ ਖੁੱਡਾ ਪਟਿਆ ਸੀ ਫਿਰ ਨਾ ਲੱਗਿਆ ਉਹਦਾ ਹੀ ਬਣਾਇਆ ਮੋਰਾ ਮੈਂ ਨਾਲ ਜਿਹੜਾ ਬਣਾਇਆ ਨਾ ਮੋਰਾ ਮੈਂ ਉਹਨੇ ਕਮਰੇ ਛੱਡੇ ਪੱਠੀ ਨੀ ਲੱਗਦੀ ਦਾਨਿਸ਼ ਚੋਚ ਸਾਹਿਬ ਜਨਾਬ ਵਾਲੇਕੁਮ ਸਲਾਮ ਹਾਂਜੀ ਜ਼ਿਆ ਭਾਈ ਕੀ ਹਾਲ ਹੈ ਜਨਾਬ ਠੀਕ ਹੋ ਮੈਂ ਦੱਸਣਾ ਜੀ ਜਿਸ ਰੰਗ ਦੀ ਮੈਂ ਲੋੜ ਦੇਣਾ ਐਸਾ ਤਰ੍ਹਾਂ ਪੱਲੇ ਕੀ ਬਣਾਇਆ ਜੀ ਇਸ ਤਰ੍ਹਾਂ ਸੱਤੇ ਬੰਦ ਹੋ ਗਏ ਨੇ ਆਪਣੇ ਕਿੰਨੇ ਬੈਠੇ ਜੀ ਵਾਹ ਜੀ ਵਾਹ ਰੋਜ਼ ਬੈਠੇ ਨੇ ਪੰਜ ਬੰਦ ਨੇ ਹੈਲੋ ਘਰ ਦਾ ਨਹੀਂ ਲਿਆਂਦਾ ਲਾਰੀ ਆ ਗਈ ਇਹ ਆਪਣੇ ਜਿਉਂ ਇਹਨਾਂ ਨੂੰ ਕ੍ਰਾਸ ਪਾਉਣਾ ਚੱਲ ਠੀਕ ਤੇ ਚੂਹੀ ਬਹਿ ਗਈ ਬਹੁਤ ਅੱਛਾ ਆਪਣਾ ਰਾਡੀ ਨਾਲ ਬਹੁਤ ਚੰਗਾ ਚੂਹੀ ਉੱਡਦੀ ਤੇ ਘੁੱਗਾ ਉੱਡ ਜਾਂਦਾ ਜੀ ਨਬੀਲ ਭਾਈ ਠੀਕ ਹੋ ਗਿਆ ਰਾਹੀ ਮਨਵਰ ਸਾਹਿਬ ਕੀ ਵੀ ਸਲਾਮ ਦੇਣੇ ਆ ਜਨਾਬ ਤੇ ਚੋਈ ਸਖਾਵਤ ਭੱਟੋ ਸਾਹਿਬ ਕੀ ਵੀ ਜਨਾਬ ਜੀ ਮੇਰਾ ਸ਼ੋਕ ਜਨਾਬ ਠੀਕ ਹੋ ਗਿਆ ਜਨਾਬ ਹੁਕਮ ਕਰ ਰਾਜਾ ਫੇਰ ਅਸਾਂ ਗੋਲ ਕਰੀ ਆਉਂਦੇ ਆ ਬਹੁਤ ਸਾਰ ਪੁੱਟੋ ਜੀ ਕੋ ਵੱਲ ਨਹੀਂ ਜਾਵੀਂ ਦਾਣੇ ਪਾਈ ਆ ਬਈ ਮੈਂ ਕਿਵੇਂ ਆਖ ਸਕਦਾ ਨਹੀਂ ਵੱਲ ਉਸਤਾਦ ਜੱਟ ਤੇ ਕਰਦੇ ਨੇ ਮੇਰਾ ਕੀ ਕੰਮ ਹੈ ਆਖਣਾ ਜੀ ਰਾਜਾ ਮਾਤ ਸਾਹਿਬ ਇੱਕ ਮਿੰਟ ਜਨਾਬ ਸਾਹਿਬ ਜੀ ਇਹ ਰਾਜਾ ਮਾਤ ਸਾਹਿਬ ਹਨ ਕੋਈ ਤੁਹਾਡਾ ਨੰਬਰ ਮੰਗ ਰਹੇ ਜਨਾਬ ਦੋ ਤਿੰਨ ਵਜੇ ਇਹ ਜਨਾਬ ਨੋਟ ਕਰ ਲਵੇ ਸਾਦਰ ਲਖਵਾਣੇ ਨੂੰ ਲਿਖ ਲੈਣ ਕੇ ਨਵੀਤ ਭਾਈ ਜਨਾਬ ਵਾਲੇਕੁਮ ਸਲਾਮ ਇਹ ਹੁਕਮ ਕਰਾਂ ਜੀ ਅੰਦਰ ਵੀ ਛੱਡੀ ਜਾਓ ਨਾ ਹੁਣ ਸਿਆਲਕੋਟ ਹੀ ਆਣਗੇ ਹੁਣ ਆ ਗਏ ਸਾਡੇ ਸਰਦਾਰੇ
ਕਬੂਤਰ ਨੇ ਜਿਨ੍ਹਾਂ ਨੂੰ ਦੁਨੀਆ ਪਿਆਰ ਭਰਾ ਨੀ ਪਿਓ ਪੁੱਤਰ ਆਉਂਦੇ ਨੀ ਸਾਰੇ ਦੋਵੇਂ ਸਕੇ ਭਾਈ ਜੀ ਮੁਹੰਮਦ ਜ਼ਮਾਨ ਸਾਹਿਬ ਜਨਾਬ ਵਾਲੇਕੁਮ ਸਲਾਮ ਹੈਲੋ ਰਾਜ ਸਾਹਿਬ ਮੋਤੀਆਂ ਵਾਲੇ ਵੀ ਹਾਂ ਜੀ ਬੂਟਾ ਜੀ ਜਿੱਤ ਗਏ ਹੋ ਦਸ ਰੁਪਏ ਕੋਲੋਂ ਇਹ ਜਿਹਦੇ ਨੂੰ ਜੰਮਣ ਹੋਏ ਤਾਂ ਖਾਣੀ ਨਾ ਤੇ ਮੈਂ ਘੱਲਿਆ ਸੀ ਬੰਦਾ ਠਾਪਾ ਮਾਰਨ ਜੀ ਮਹਤ ਭਾਈ ਕੋਈ ਮਸਲਾ ਨੀ ਜਨਾਬ ਮੈਂ ਵਟਸਐਪ ਕਰ ਛੋੜ ਸਾਂ ਨੰਬਰ ਜਨਾਬ ਚੌਥਾ ਪੈਂਦਾ ਬਸ ਉੱਪਰ ਆਉਣੇ ਸਾਡਾ ਵੀ ਇੱਕ ਜਿੱਤ ਕੇ ਬਹਿ ਗਿਆ ਤੇ ਉੱਥੇ ਸੱਤਵੀਂ ਫੜਕ ਆ ਜੁੜ ਗਈ ਜੀ ਪੂਰੀ ਉਹਦੇ ਨਾਲ ਜਨਾਬ ਰਾਜਾ ਮੁਨੀਵਰ ਮੁਨੀਰ ਸਾਹਿਬ ਦੇ ਸਾਥ ਫੈਸਲ ਕੁਰੈਸ਼ੀ ਸਾਹਿਬ ਨਾਲ ਬਰੀਡਿੰਗ ਸੈਟਅਪ ਹੈ ਰਾਮਪੁਰੀਆਂ ਦੇ ਪਰ ਵੀ ਸਤਾਰ ਜੀ ਛੋਟੇ ਨੀ ਹੁੰਦੇ ਦੂਜਿਆਂ ਕਬੂਤਰਾਂ ਪਰਾਂ ਚ ਹੀ ਫਰਕ ਅੱਛਾ ਉਸਤਾਦ ਜੀ ਅਸਾਂ ਨੇ ਕੋਈ ਭਾਈ ਹਨ ਜਨਾਬ ਅਰਸਲਾਨ ਭੱਟੀ ਸਾਹਿਬ ਹਨ ਚੌਧਰੀ ਗੋਂਦਲ ਸਾਹਿਬ ਹਨ ਜਨਾਬ ਆਣੇ ਉਸਤਾਦ ਰਾਂ ਕਿ ਆਹੋ ਕੋਈ ਅਸਾਂ ਵਾਸਤੇ ਕੋਈ ਟਿਪ ਕਿਸ ਬਾਰੇ ਟਿਪ ਲੈਣੇ ਪਹਿਲਾਂ ਕੋਈ ਵੀ ਕਬੂਤਰਬਾਜ਼ੀ ਨੇ ਬਾਰੇ ਜੀ ਦਾਣੇ ਨੇ ਹੋ ਜਾ ਕੋਈ ਸੰਭਾਲ ਨੇ ਹੋ ਜਾ ਕਿਸੇ ਵੀ ਰਿਲੇਟਿਡ ਹੋ ਜਾ ਚਲੋ ਯਾ ਪਿਜਨ ਦੇ ਬਾਰੇ ਮੈਂ ਕੁਛ ਵੀ ਬਤਾ ਦੇ ਆਊਟ ਕਲਾਸ ਤਾਂ ਜੀ ਬੱਚੇ ਟਿਪ ਬਲੈਕ ਐਂਡ ਨੋਕ ਬਲੈਕ ਤਿਲ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਸਾਹਮਣੇ ਆ ਜਾਣ ਅੱਛਾ ਨੋਕ ਤੇ ਨੋਕ ਦੀ ਮਤਲਬ ਲਾਈਨ ਜੀ ਤੇ ਅੱਖ ਦਾ ਤਿਲ ਕੋਸ਼ਿਸ਼ ਕਰੋ ਕਿ ਆਪਣੇ ਸਾਹਮਣੇ ਆਏਗਾ ਤਾਂ ਬੜਾ ਮਜ਼ਾ ਦੇਣਗੇ ਕਬੂਤਰ ਇਹ ਬਰੀਡਿੰਗ ਵਿੱਚ ਜਾਂ ਉਡਾਨ ਵਿੱਚ ਬਰੀਡਿੰਗ 'ਚ ਵੀ ਅਤੇ ਉਡਾਨ 'ਚ ਵੀ ਸਿਆਣ 'ਚ ਵੀ ਲਓ ਜੀ ਦੋਸਤੋ ਅਗਰ ਨੋਕ ਨਾ ਮਤਲਬ ਇਹ ਚੀਜ਼ ਜਿਹੜੀ ਹੈ ਨੋਕ ਅਤੇ ਇਹ ਬਲੈਕ ਤਿਲ ਆਪਣੇ ਸਾਹਮਣੇ ਆ ਜਾਣ ਉਡਾਨ ਵਾਸਤੇ ਵੀ ਸੰਪਰਾਵਾਂ ਵਾਸਤੇ ਅਗਰ ਇਹ ਚੀਜ਼ ਜਿਸ ਕਬੂਤਰ ਵਿੱਚ ਹੈ ਉਹ ਬਰੀਡਿੰਗ ਵਿੱਚ ਵੀ ਤੇ ਉਡਾਨ ਵਿੱਚ ਵੀ ਬਹੁਤ ਹੀ ਜਨਾਬ ਕਮਾਲ ਹੋ ਸੀ ਨਵੀਂ ਬੜੀ ਸੀ
ਤਾਂ ਅਸਾਂ ਜਨਾਬ ਕਿਸੇ ਜਾਣ ਛਾ ਲਈ ਵੈਸੇ ਵੀ ਨਿੱਕੇ ਸੀ ਨੇ ਕੁੱਟੇ ਐਸਾ ਬਹਿ ਦੋ ਤੇ ਬਾਬਾ ਕਿੱਥੇ ਬਾਬਾ ਬਾਬੇ ਤਕਾਓ ਜੀ ਉਹ ਤਕਾਓ ਜੀ ਲੋਕੀ ਬਾਬੂ ਜੀ ਚਾਰ ਪੰਜ ਦਿਨਾਂ ਬਾਅਦ ਦੱਸਾਂ ਸਾਰੇ ਬਾਬੇ ਵੀ ਕਮੱਗਰ ਵੀ ਦੂਏ ਸਾਰੇ ਦੱਸ ਅਤੇ ਜਨਾਬ ਰਾਏ ਮੁਨੱਵਰ ਮੁਨੀਰ ਸਾਹਿਬ ਨੇ ਜਨਾਬ ਜਿਹੜਾ ਇੱਧਰ ਦੂਸਰਾ ਸੈਟਅਪ ਹੈ ਇੱਥੋਂ ਵੀ ਜਨਾਬ ਇਨਸ਼ਾਅੱਲਾ ਦੱਸਾਂ ਕਿ ਜਿਸ ਤਰ੍ਹਾਂ ਉਸਦੇ ਅੜਾ ਕਬੂਤਰਾਂ ਨਾਲ ਸ਼ੋਅ ਕਰਾਇਆ ਇਸ ਤਰ੍ਹਾਂ ਕਰਾਸਾਂ ਹਜੇ ਸੈਟਅਪ ਜਨਾਬ ਫੁੱਲ ਕੰਪਲੀਟ ਨਹੀਂ ਹੈ ਇਹ ਜਨਾਬ ਬਿਲਕੁਲ ਅਜੇ ਡੇਰੇ ਵਾਲੇ ਕਬੂਤਰ ਹਨ ਜਨਾਬ ਅਤੇ ਇਹਨਾਂ ਨਾਲ ਅਜੇ ਕੰਮ ਕੰਪਲੀਟ ਨਹੀਂ ਇਹ ਨਵਾਂ ਬਰੀਡਿੰਗ ਸੈਟਅਪ ਜਨਾਬ ਤਿਆਰ ਹੋ ਰਿਹਾ ਇਹ ਜਨਾਬ ਰਾਜਾ ਮੁਨੱਵਰ ਮੁਨੀਰ ਸਾਹਿਬ ਨਾਲ ਨਵਾਂ ਸੈਟਅਪ ਤਿਆਰ ਹੋ ਰਿਹਾ ਲਾਲਾ ਆਪਸੀ ਤੇ ਲਾਲੇ ਹੀ ਲੱਖਾ ਦੇਣਾ ਸਾਜੀ ਲਾਲੇ ਹੀ ਲੱਖਾ ਦੇਣਾ ਜਿੰਨੇ ਮਰਜ਼ੀ ਲੱਖੇ ਲੱਖੇ ਮੈਂ ਸਾਡੇ ਨੂੰ ਖੜਨੇ ਜਿਹੜੇ ਪੇਰ ਉਹਨਾਂ ਜਿਹੜਾ ਪਸੰਦ ਹੈ ਲੈ ਜਾਓ ਇਹਨਾਂ ਹੈ ਬਾਵੇ ਰੁਕ ਜਾਣਾ ਮੈਂ ਬਾਵੇ ਮੁਹੰਮਦ ਅਫਜ਼ਾਲ ਭਾਈ ਜਨਾਬ ਵਾਲੇਕੁਮ ਸਲਾਮ ਹੋਰ ਲਾ ਲਾ ਇਹ ਜਨਾਬ ਲਾਕੇ ਕਬੂਤਰ ਨਾਲ ਸ਼ੋਕ ਕਰੋ ਉਸਤਾਦ ਜੀ ਇੱਕ ਟਿਪ ਹੋਰ ਇਹ ਹੁਣ ਫਰਮਾਇਸ਼ ਆਈ ਹੈ ਕਿਆ ਕਰ ਸਕਣੇ ਆ ਜਨਾਬ ਕਿ ਆਣੇ ਨੇ ਕਬੂਤਰ ਨੇ ਭਰਨੇ ਬਾਰੇ ਕੋਈ ਟਿਪ ਦੇ ਮਸਲ ਸਿੱਖੁੰਦੇ ਨੇ ਬਾਰੇ ਕਿਸ ਤਰ੍ਹਾਂ ਨਾਲ ਆਉਣਾ ਚਾਹੀਦਾ ਆਈ ਫਲਾਈ ਜਾਂ ਬਰੀਡਿੰਗ ਵਾਸਤੇ ਤੀਲੀ ਜਿਤਨੀ ਬਰੀਕ ਹੋਵੇ ਜਿੰਨੀ ਜ਼ਿਆਦਾ ਬਰੀਕ ਹੋਏਗੀ ਨਾ ਉਤਨਾ ਅੱਛਾ ਬਿਲਕੁਲ ਓਹੀ ਚੀਜ਼ ਜਿੰਨੇ ਜ਼ਿਆਦਾ ਕਹਿ ਲੋ ਹਾਰਡ ਹੋਣਗੇ ਕੁੰਦੇ ਜਿੰਨੇ ਜ਼ਿਆਦਾ ਹਾਰਡ ਹੋਣਗੇ ਉਹਨੇ ਕਹਿ ਲਓ ਕਬੂਤਰ ਜਾਣਾ ਆਪਣਾ ਕਹਿ ਲਓ ਉਹ ਠਾਪਿਆਂ ਵਾਲਾ ਹੈਗਾ ਜਾਂ ਮਤਲਬ ਉਹ ਸ਼ਾਮ ਨਹੀਂ ਬਹਿ ਸਕਦਾ ਸ਼ਾਮ ਨਹੀਂ ਬਹਿ ਜਿਤਨੇ ਇਸਨੇ ਪਰਾਂ ਦੀ ਤੀਲੀ ਬਰੀਕ ਹੋ ਸੀ ਜਾਂ ਪਤਲੀ ਨਰਮ ਮਤਲਬ ਤੁਸੀਂ ਉਤਨਾ ਅੱਛਾ ਹੈ ਪਰਾਂ ਦੇ ਤੁਸੀਂ ਇਹਨੂੰ ਮਤਲਬ ਗਿਰਾ ਦੇ ਲਓ ਠੀਕ ਹੈ ਜੀ ਗਿਰਾ ਦਿਓ ਫਿਰ ਜਨਾਬ ਹੈ ਤਾਂ ਤੁਸੀਂ ਸਿੱਧਾ ਕਰੋ ਬਰਾਬਰ ਕਰ ਲਓ ਬਰਾਬਰ ਹੋ ਜਾਏ ਜੀ ਜਿਤਨਾ ਪਰ ਚ ਲਚਕ ਤੇ ਤੀਲੀ ਬਰੀਕ ਹੋ ਸੀ ਉਤਨੀ ਕੋਈ ਨਹੀਂ ਹੋਏਗੀ ਪਰ ਟੁੱਟੇਗਾ ਨਹੀਂ ਹਵਾ ਜਿੰਨੀ ਮਰਜ਼ੀ ਹੋਏਗੀ ਨਰਮ ਤੀਲੀਆਂ ਜਿਹੜੀਆਂ ਨੇ ਉਹ ਕਬੂਤਰ ਘਾਰ ਲਿਆ ਪਰਾਂ ਚ ਸਿਰਫ ਵੇਖਣ ਦੀਆਂ ਮਤਲਬ ਹੈ ਹੀ ਨੇ ਮਤਲਬ ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਜਿੰਨਾ ਜ਼ਿਆਦਾ ਕਹਿ ਲੋ ਤੀਲੀਆਂ ਬਰੀਕ ਹੋਣਗੀਆਂ ਲਚਕ ਜ਼ਿਆਦਾ ਹੋਏਗੀ ਓਨਾ ਜ਼ਿਆਦਾ ਕਬੂਤਰ ਪ੍ਰਵਾਸ ਕਰੇਗਾ ਠੀਕ ਹੈ ਠੀਕ ਹੋ ਗਿਆ ਪਰ ਕਈ ਕਬੂਤਰ ਬਰਾਬਰ ਵਾਲੇ ਵੀ ਬਹੁਤ ਅੱਛੇ ਉੱਡ ਜਾਣੇ ਜਿਸ ਤਰ੍ਹਾਂ ਨਵਾਂ ਬੜਾ ਕੋਈ ਉਹ ਵੀ ਬਹੁਤ ਅੱਛੇ ਉੱਡਣੇ ਬ੍ਰੈਡ ਲਾਈਨ ਅੱਛੀ ਹੈ ਰਿਜ਼ਲਟ ਅੱਛਾ ਇਸੀ ਇਹੀ ਗੱਲ ਹੈ ਪਰ ਅੱਜ ਬਸ ਆ ਕੇ ਤੀਲੀਆਂ ਜਿਹੜੀਆਂ ਬਰੀਕ ਹੋਣ ਜਿੰਨੀਆਂ ਜ਼ਿਆਦਾ ਬਰੀਕ ਹੋਣਗੀਆਂ ਉਨੀ ਚੰਗੀ ਪ੍ਰਵਾਸ ਹੋਏਗੀ ਜ਼ਬਰਦਸਤ ਜੀ ਇਹ ਜਨਾਬ ਰਾਜਾ ਮੁਨੱਵਰ ਮੁਨੀਰ ਸਾਹਿਬ ਨਾਲ ਡੇਰਾ ਜਨਾਬ ਬਰੀਡਿੰਗ ਸੈਟਅਪ ਹੈ ਰਹਿ ਜੀ ਅਜੇ ਵੀ ਗੱਲ ਕਲੀਅਰ ਕਰ ਹੀ ਛੋੜੋ ਹਾਂ ਇੱਥੇ ਬੂ
جناب اس دہڑا بھی رائے صاحب نے کبوتراں نال شوک کرایا سی تے کافی بندے جناب راجہ منور منیر صاحب کے بھی تے استاد فیصل قریشی صاحب کے بھی فون کر کے آخنے جناب کے کبوتر سیل کرو اے کرو تے رائے صاحب نے صرف جناب اڈان نہیں آتا کبوتر رکھے نہ اج تک سیل نہیں کیتے تے نہ اگو سیل کرن لگے تے برائے مہربانی کوئی بھی ہے جا بھرا فون نہ کرے ویسے لکھ واری کرو پر فار سیل واسطہ کوئی فون نہ کرے فار سیل واسطہ جناب میرے استاد صاحب کی نہ فون کرو باقی جناب کلیئر ہو گیا جی ارسلان صاحب جناب کوئی مسئلہ نہیں تو جی اور بھی کوئی ٹپس چاہی رہی ہیں تو دسو بھی پوچھ لینے ہیں سب دو پہلی ٹپ دے پہلا اپنے استاد کی استاد سمجھو ائی گل ہے استاد رو نی قدر سمجھو استاد رو زہر بھی دین دا کو ٹھیک ہے آمین اپنا جناب جڑا نہ بھی الٹریشن نہ کرو سیں دیسی زبان بھی اپنا وضو جڑا نہ وہ اچھا قائم رکھو کوئی پرا میرا مائنڈ نہ کرسی کوئی وضو اپنا قائم رکھو دیکھ بھائی اے جناب چلو اس طرح بھی پوچھ لینے ہاں تو ویسے جناب اساں نے ایک بھائی ہیں استاد جناب فیصل آباد نے تو انہوں نے جناب بھی کل دسے ایئر فریشر والا وہ جناب کسی بھی جناب دکان تو لب جانی ہے ایئر فریشر ٹکی وہ لا چھوڑو کھڑے ہاں جس کی وجہ تو مچھل نہیں ہونے گا اے جناب استاد دسن لگے مچھلوں واسطے وہ بھی کھڑے ہی لا سکنے ہو جناب رائے صاحب ہوں سن بھائی آنے چلو سیل تو نہ کرنے تو کوئی گفٹ ہی دے اڑو شاید اقبال صاحب جناب تہاڈا گفٹ پکا ہو گیا سر جسلا مرضی آؤ اینی ٹائم رابطہ کر لے رائے صاحب نال تے گفٹ تہانوں جناب لب جا سی تے رائے صاحب نے جناب تھوڑے تہاڑے رہ کے واپس انگلینڈ چلے جانا تے رابطہ رائے صاحب نال ہی کرنا ہے پرسنل کھڈے جو اے جانا ادھر ہاں نا اتھے ہی ٹھیک ہے نا جی تھوڑی دیر تک جناب انشاءاللہ اساں کے میرپورنی چیمپئن چھت تو بھی شوق کراساں جناب استاد چودھری سخاوت پٹو صاحب نے چھت پرو جناب تھوڑی دیر تک جناب اتھوں ملاقات ہونی ہے پانی سرفے نہ دینے پانی لے ایک جگ پارا نا